ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਟੀਵੀ ਪੰਜਾਬ ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਸੰਗੇੜਾ। ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਗੱਲਬਾਤ ਕਰਾਂਗੇ ਅਮਰੀਕਾ ਦੀਆਂ तमाम ਵੱਡੀਆਂ ਖਬਰਾਂ ਦੀ। ਪਹਿਲਾਂ ਦੇ ਮੁਕਾਬਲੇ ਅਮਰੀਕਾ ਦਾ ਬਾਰਡਰ ਗੈਰ ਕਾਨੂੰਨੀ ਤਰੀਕੇ ਨਾਲ ਪਾਰ ਕਰਕੇ ਆਉਣ ਵਾਲਿਆਂ ਦੀ ਗਿਣਤੀ ਘੱਟ ਹੋਈ ਹੈ। ਬਾਈਡਨ ਪ੍ਰਸ਼ਾਸਨ ਦੇ ਕਾਰਜਕਾਲ ਵਿੱਚ ਅਜਿਹਾ ਪਹਿਲੀ ਵਾਰ ਦੇਖਣ ਨੂੰ ਮਿਲਿਆ ਜਦੋਂ ਹੁਣ ਰੋਜ਼ਾਨਾ ਹੀ ਘੱਟ ਬਾਰਡਰ ਪੈਟਰੋਲ ਵੱਲੋਂ ਮਾਈਗ੍ਰੈਂਟਸ ਰੋਕੇ ਜਾ ਰਹੇ ਨੇ। ਇਸ ਦਾ ਅੰਕੜਾ 3000 ਦਾ ਸਾਂਝਾ ਕੀਤਾ ਗਿਆ ਹੈ। ਬਹੁਤਿਆਂ ਵੱਲੋਂ ਹੁਣ ਜੋ ਇੱਕ ਨਵਾਂ ਐਪ ਲਿਆਂਦਾ ਗਿਆ ਉਸ ਦੀ ਵਰਤੋਂ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਨੂੰ ਅਸਾਈਲਮ ਵਾਸਤੇ ਅਪਾਇੰਟਮੈਂਟ ਮਿਲ ਸਕੇ। ਮੌਜੂਦਾ ਸਮੇਂ ਬਾਰਡਰ ਦੇ ਉੱਪਰ ਕੀ ਸਥਿਤੀ ਬਣੀ ਹੋਈ ਹੈ ਤੁਹਾਨੂੰ ਇਸ ਖਬਰ ਵਿੱਚ ਦੱਸਾਂਗੇ। ਅਮਰੀਕਾ ਦਾ ਬਾਰਡਰ ਗੈਰ ਕਾਨੂੰਨੀ ਤਰੀਕੇ ਨਾਲ ਪਾਰ ਕਰਨ ਵਾਲਿਆਂ ਦਾ ਅੰਕੜਾ ਕਾਫੀ ਹੇਠਾਂ ਆਇਆ ਹੈ। ਬਾਈਡਨ ਪ੍ਰਸ਼ਾਸਨ ਵੱਲੋਂ ਜਦੋਂ ਹੀ ਕਮਾਨ ਸੰਭਾਲੀ ਗਈ ਉਸ ਤੋਂ ਬਾਅਦ ਹੁਣ ਅਜਿਹਾ ਪਹਿਲੀ ਵਾਰ ਦੇਖਣ ਨੂੰ ਆ ਰਿਹਾ ਹੈ ਜਦੋਂ ਮਾਈਗ੍ਰੈਂਟਸ ਦੀ ਗਿਣਤੀ ਘੱਟ ਹੋਈ ਹੋਵੇ। ਬਾਰਡਰ ਅਧਿਕਾਰੀਆਂ ਨੇ ਜੋ ਅੰਕੜਾ ਜਾਰੀ ਕੀਤਾ ਉਸ ਦੇ ਮੁਤਾਬਕ ਰੋਜ਼ਾਨਾ 3000 ਦੇ ਕਰੀਬ ਮਾਈਗ੍ਰੈਂਟਸ ਨੂੰ ਬਾਰਡਰ ਪੈਟਰੋਲ ਵੱਲੋਂ ਰੋਕਿਆ ਜਾ ਰਿਹਾ ਹੈ। ਪਹਿਲਾਂ ਇਹ ਗਿਣਤੀ 10000 ਦੇ ਕਰੀਬ ਸਾਹਮਣੇ ਆ ਰਹੀ ਸੀ। 11 ਮਈ ਤੋਂ ਹੀ ਬਾਰਡਰ ਦੇ ਉੱਪਰ ਸਖਤੀ ਲਗਾਈ ਗਈ ਹੈ। ਜੋ ਟਾਈਟਲ 42 ਲਾਗੂ ਕੀਤਾ ਗਿਆ ਉਹ ਖਤਮ ਹੋਣ ਤੋਂ ਬਾਅਦ ਟਾਈਟਲ 8 ਲਗਾ ਦਿੱਤਾ ਗਿਆ ਹੈ। ਹੁਣ ਬਾਰਡਰ ਪਾਰ ਕਰਨ ਵਾਸਤੇ ਵੀ ਘੱਟ ਲੋਕ ਹੀ ਇੰਤਜ਼ਾਰ ਕਰ ਰਹੇ ਹਨ। ਅਧਿਕਾਰੀਆਂ ਦਾ ਕਹਿਣਾ ਹੈ ਕਿ ਮੈਕਸੀਕੋ ਦੇ ਵਿੱਚ ਟੈਂਟ ਸਿਟੀਜ਼ ਅੰਦਰ 65000 ਮਾਈਗ੍ਰੈਂਟਸ ਹਨ। ਇਸ ਤੋਂ ਇਲਾਵਾ ਇੱਕ ਹੋਰ ਜਾਣਕਾਰੀ ਵੀ ਸਾਹਮਣੇ ਆ ਰਹੀ ਹੈ ਕਿ ਹੁਣ ਜ਼ਿਆਦਾਤਰ ਮਾਈਗ੍ਰੈਂਟਸ ਵੱਲੋਂ ਅਸਾਈਲਮ ਐਪ ਦੀ ਵਰਤੋਂ ਕੀਤੀ ਜਾ ਰਹੀ ਹੈ। CBP 1 ਐਪ ਦੇ ਰਾਹੀਂ ਹੁਣ ਅਪਾਇੰਟਮੈਂਟ ਲੈਣੀ ਜ਼ਰੂਰੀ ਹੈ। ਇਸ ਐਪ ਦੇ ਵਿੱਚ ਖਰਾਬੀ ਵੀ ਹੈ ਜੋ ਕਿ ਬਹੁਤੇ ਲੋਕ ਇਸਤੇਮਾਲ ਨਹੀਂ ਕਰ ਪਾ ਰਹੇ। ਹਾਲ ਹੀ ਦੇ ਵਿੱਚ ਇਹ ਵੀ ਐਲਾਨ ਕੀਤਾ ਗਿਆ ਹੈ ਕਿ ਹੁਣ ਐਪ ਰਾਹੀਂ ਵੀ ਜ਼ਿਆਦਾ ਲੋਕਾਂ ਨੂੰ ਆਉਣ ਦਾ ਮੌਕਾ ਦਿੱਤਾ ਜਾਵੇਗਾ। ਅਮਰੀਕਾ ਤੋਂ ਭਾਰਤੀ ਭਾਈਚਾਰੇ ਦੇ ਨਾਲ ਜੁੜੀ ਹੋਈ ਮੰਦਭਾਗੀ ਖਬਰ ਸਾਹਮਣੇ ਆਈ ਹੈ ਜਿੱਥੇ ਭਾਰਤੀ ਵਿਅਕਤੀ ਦੇ ਨਾਲ ਹਾਦਸਾ ਵਾਪਰਿਆ। ਉਸ ਦੀ ਕਾਰ ਹਾਦਸੇ ਦਾ ਸ਼ਿਕਾਰ ਹੋਈ ਤੇ ਉਸ ਦੀ ਜਾਨ ਵੀ ਚਲੀ ਗਈ ਹੈ। ਪੁਲਿਸ ਅਧਿਕਾਰੀ ਮਾਮਲੇ ਦੀ ਤਫਤੀਸ਼ ਕਰ ਰਹੇ ਨੇ। ਅਮਰੀਕਾ ਤੋਂ ਭਾਰਤੀ ਭਾਈਚਾਰੇ ਨਾਲ ਜੁੜੀ ਹੋਈ ਦੁੱਖ ਭਰੀ ਖਬਰ ਸਾਹਮਣੇ ਆਈ ਹੈ ਜਿੱਥੇ ਕਾਰ ਹਾਦਸੇ ਵਿੱਚ ਭਾਰਤੀ ਮੂਲ ਦੇ ਵਿਅਕਤੀ ਦੀ ਜਾਨ ਚਲੀ ਗਈ। ਇਹ ਮਾਮਲਾ ਹਾਇਓ ਦੇ ਨਾਲ ਸੰਬੰਧਿਤ ਹੈ ਜਿੱਥੇ ਇੱਕ ਕਾਰ ਦੇ ਦਰੱਖਤ ਨਾਲ ਟਕਰਾਉਣ ਕਾਰਨ 30 ਸਾਲਾ ਭਾਰਤੀ ਮੂਲ ਦੇ ਵਿਅਕਤੀ ਦੀ ਜਾਨ ਚਲੀ ਗਈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਹਾਦਸਾ ਕਾਫੀ ਭਿਆਨਕ ਸੀ ਜਿੱਥੇ ਪਟੇਲ ਨਾਮ ਦਾ ਇਹ ਭਾਰਤੀ ਮੂਲ ਦਾ ਵਿਅਕਤੀ ਆਪਣੀ ਗੱਡੀ ਦੇ ਅੰਦਰ ਹੀ ਫਸ ਗਿਆ। ਹਾਇਓ ਸਟੇਟ ਹਾਈਵੇ ਪੈਟਰੋਲ ਨੇ ਦੱਸਿਆ ਕਿ ਪਟੇਲ ਦੀ ਇੱਕ ਕਾਰ ਹਾਦਸੇ ਵਿੱਚ ਮੌਤ ਹੋ ਗਈ ਜੋ ਕਿ 30 ਮਈ ਨੂੰ ਸਵੇਰੇ 4:39 ਤੇ ਰੂਟ 61 ਤੇ ਵਾਪਰਿਆ ਸੀ। ਦੱਸਿਆ ਜਾ ਰਿਹਾ ਹੈ ਕਿ ਪਟੇਲ ਚਿੱਟੇ ਰੰਗ ਦੀ 2014 ਟੋਇਟਾ ਕੈਮਰੀ ਚਲਾ ਰਿਹਾ ਸੀ ਤੇ ਸੜਕ ਦੇ ਸੱਜੇ ਪਾਸੇ ਸਫ਼ਰ ਕਰ ਰਹੀ ਸਨ। ਇਸ ਦੌਰਾਨ ਉਹਨਾਂ ਦੀ ਕਾਰ ਇੱਕ ਟੋਏ ਵਿੱਚ ਵੱਜਣ ਕਾਰਨ ਟ੍ਰੈਫਿਕ ਚਿੰਨ੍ਹ ਤੇ ਦਰੱਖਤ ਨਾਲ ਟਕਰਾ ਗਈ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੀ ਸੁਰੱਖਿਆ ਬੈਲਟ ਨਹੀਂ ਪਾਈ ਹੋਈ ਸੀ ਤੇ ਉਹ ਵਾਹਨ ਦੇ ਵਿੱਚ ਫਸ ਗਏ। ਹੁਣ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਜਿਸ ਤੋਂ ਬਾਅਦ ਅਗਲੀ ਅਪਡੇਟ ਜਾਰੀ ਕੀਤੀ ਜਾਵੇਗੀ। ਫਿਲਹਾਲ ਉਹਨਾਂ ਵੱਲੋਂ ਇਹਨਾਂ तमाम ਗੱਲਾਂ ਦਾ ਜ਼ਿਕਰ ਕੀਤਾ ਗਿਆ। ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਸਟੇਜ ਉੱਪਰ ਡਿੱਗ ਗਏ ਤੇ ਉਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਉੱਪਰ ਕਾਫੀ ਜ਼ਿਆਦਾ ਤੇਜ਼ੀ ਨਾਲ ਵਾਇਰਲ ਹੋ ਗਈ। ਜੀ ਹਾਂ, ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਇੱਕ ਸਮਾਗਮ ਦੇ ਵਿੱਚ ਹਿੱਸਾ ਲੈਣ ਲਈ ਗਏ ਸਨ ਪਰ ਉਹ ਡਿੱਗ ਗਏ। ਸਟੇਜ ਉੱਪਰ ਜਦੋਂ ਡਿੱਗੇ ਤਾਂ ਬਾਈਡਨ ਵੱਲੋਂ ਖੁਦ ਇਸ ਦੀ ਜਾਣਕਾਰੀ ਬਾਅਦ ਦੇ ਵਿੱਚ ਸਾਂਝੀ ਕੀਤੀ ਗਈ ਜਿੱਥੇ ਹੱਸਦੇ ਹੋਏ ਉਹ ਦੱਸ ਰਹੇ ਸਨ ਕਿ ਇੱਕ ਬੋਰੀ ਦੇ ਵਿੱਚ ਉਹਨਾਂ ਦਾ ਪੈਰ ਫਸਿਆ ਤੇ ਉਹ ਹੇਠਾਂ ਡਿੱਗ ਗਏ। ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਮੰਚ ਤੇ ਡਿੱਗ ਗਏ ਤੇ ਉਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਉੱਪਰ ਕਾਫੀ ਵਾਇਰਲ ਹੋ ਗਈ। ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਹਵਾਈ ਫੌਜ ਦੇ ਇੱਕ ਪ੍ਰੋਗਰਾਮ ਦੌਰਾਨ ਮੰਚ ਤੇ ਡਿੱਗ ਗਏ। ਇਸ ਦੌਰਾਨ ਉਹਨਾਂ ਨੂੰ ਕੋਈ ਸੱਟ ਨਹੀਂ ਲੱਗੀ ਪਰ ਵੀਡੀਓ ਸੋਸ਼ਲ ਮੀਡੀਆ ਉੱਪਰ ਕਾਫੀ ਵਾਇਰਲ ਹੋ ਗਈ। ਬਾਈਡਨ ਨੇ ਇਸ ਤੇ ਸਪਸ਼ਟੀਕਰਨ ਵੀ ਦਿੱਤਾ ਜਿੱਥੇ ਉਹਨਾਂ ਕਿਹਾ ਕਿ ਉਹ ਰੇਤ ਦੇ ਇੱਕ ਬੈਗ ਦੇ ਨਾਲ ਟਕਰਾ ਗਏ। ਅਮਰੀਕੀ ਰਾਸ਼ਟਰਪਤੀ ਕੋਲੋਰਾਡੋ ਸਪ੍ਰਿੰਗਸ ਦੇ ਵਿੱਚ 에ਅਰਫੋਰਸ ਅਕੈਡਮੀ ਦੇ ਮੰਚ ਤੇ ਗ੍ਰੈਜੂਏਟਸ ਨਾਲ ਹੱਥ ਮਿਲਾ ਕੇ ਉਹਨਾਂ ਦਾ ਸਵਾਗਤ ਕਰ ਰਹੀ ਸਨ। ਉਹ ਜਦੋਂ ਆਪਣੀ ਸੀਟ ਵੱਲ ਜਾਣ ਲੱਗੇ ਤਾਂ ਲੜਖੜਾ ਕੇ ਡਿੱਗ ਗਏ। ਹਵਾਈ ਫੌਜ ਦੇ ਇੱਕ ਅਧਿਕਾਰੀ ਅਤੇ ਅਮਰੀਕੀ ਖੂਫੀਆ ਸੈਨਾ ਦੇ 2 ਮੈਂਬਰਾਂ ਨੇ ਉਹਨਾਂ ਨੂੰ ਚੁੱਕਿਆ ਤੇ ਸੀਟ ਵੱਲ ਜਾਣ ਲਈ ਮਦਦ ਕੀਤੀ। ਰਾਸ਼ਟਰਪਤੀ ਦੇ ਡਿੱਗਣ ਨਾਲ ਪ੍ਰੋਗਰਾਮ ਵਿੱਚ ਮੌਜੂਦ ਲੋਕ ਚਿੰਤਾ ਦੇ ਨਾਲ ਉਹਨਾਂ ਵੱਲ ਦੇਖ ਰਹੇ ਸਨ। ਦੱਸ ਦਈਏ ਕਿ ਰਾਸ਼ਟਰਪਤੀ ਦੀ ਉਮਰ 80 ਸਾਲ ਹੈ। ਅਮਰੀਕਾ ਦੇ ਇਤਿਹਾਸ ਵਿੱਚ ਸਭ ਤੋਂ ਬਜ਼ੁਰਗ ਬਾਈਡਨ ਹੀ ਰਾਸ਼ਟਰਪਤੀ ਹਨ। ਉਹਨਾਂ ਨੇ ਵਾਈਟ ਹਾਊਸ ਵਾਪਸ ਪਰਤਣ ਦੇ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਤੇ ਹੱਸਦੇ ਹੋਏ ਕਿਹਾ ਕਿ ਮੈਂ ਰੇਤ ਦੇ ਬੈਗ ਨਾਲ ਟਕਰਾ ਗਿਆ ਸੀ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਨਸ਼ੇ ਖਿਲਾਫ ਹੋਏ ਨੇ। ਨਸ਼ੇ ਖਿਲਾਫ ਉਹਨਾਂ ਵੱਲੋਂ ਆਪਣਾ ਪੱਖ ਰੱਖਿਆ ਗਿਆ। ਇੱਕ ਯੋਜਨਾ ਵੀ ਉਹ ਸਾਂਝੀ ਕਰਦੇ ਹੋਏ ਦਿਖਾਈ ਦਿੱਤੇ ਨੇ। ਨਸ਼ਿਆਂ ਦੇ ਖਿਲਾਫ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਬੋਲੇ ਨੇ ਜਿੱਥੇ ਉਹਨਾਂ ਵੱਲੋਂ ਇੱਕ ਯੋਜਨਾ ਸਾਂਝੀ ਕੀਤੀ ਗਈ ਹੈ। ਨਸ਼ੇ ਦੇ ਮੁੱਦੇ ਦਾ ਅਤੇ ਇਸ ਦੀ ਸਮੱਸਿਆ ਦੇ ਬਾਰੇ ਸਾਬਕਾ ਰਾਸ਼ਟਰਪਤੀ ਗੱਲ ਕਰਦੇ ਹੋਏ ਦਿਖਾਈ ਦਿੱਤੇ। ਉਹਨਾਂ ਦਾ ਕੀ ਕਹਿਣਾ ਹੈ ਆਓ ਤੁਹਾਨੂੰ ਸੁਣਾਉਂਦੇ ਹਾਂ।
Drug overdose deaths increased every single year. Under my leadership, we took the drug and fentanyl crisis head on, and we achieved the first reduction in overdose deaths in more than 30 years. I also proudly signed the SUPPORT Act, the largest investment ever in combating the opioid epidemic. Sadly, under Joe Biden, our hard-won progress has been surrendered along with the surrender of our southern border. It's such a shame. Now fentanyl and other ultra-deadly poisons are pouring into our country unchecked, stealing more than 100,000 American lives every single year, and many people think that real number is 300,000 to 400,000. Joe Biden's record is one of death, destruction, and misery in communities all across our nation. When I'm back in the White House, I will take action on day one to end this horrific plague and save American lives. Joe Biden will never solve the drug overdose crisis because he is actively destroying our border. What he has done to our border, we had the safest border in the history of our country, and now we have the worst border probably anywhere in the world, including third world countries. That's why I have previously announced I will impose a full naval embargo on the drug cartels and deploy military assets to inflict maximum damage on cartel operations. I will insist on the full cooperation of neighboring governments to dismantle the trafficking and smuggling networks in our region, and I will ask Congress to ensure that drug dealers, kingpins, and human traffickers receive the death penalty. At the same time, I will direct federal law enforcement here in the United States to take down the gangs and organized street crime that distribute these deadly narcotics on a local level. They are killing our people. They are poisoning our beautiful children. ਯੂਕਰੇਨ ਦੀ ਮਦਦ ਜਾਰੀ ਰਹਿਣੀ ਚਾਹੀਦੀ ਹੈ। ਇਸ ਬਾਰੇ ਸਦਨ ਦੇ ਵਿੱਚ ਜ਼ਿਕਰ ਹੋਇਆ। ਹੁਣ ਇਸ ਨੂੰ ਲੈ ਕੇ ਕੀ ਕੁਝ ਕਿਹਾ ਜਾ ਰਿਹਾ ਹੈ ਤੁਹਾਨੂੰ ਇਸ ਖਬਰ ਵਿੱਚ ਦੱਸਾਂਗੇ। ਅਮਰੀਕਾ ਯੂਕਰੇਨ ਦੀ ਮਦਦ ਕਰਨਾ ਜਾਰੀ ਰੱਖੇ, ਇਸ ਬਾਰੇ ਲਿੰਸਲੇ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਨੇ। ਉਹਨਾਂ ਵੱਲੋਂ ਸੈਨੇਟ ਜੁਡੀਸ਼ਰੀ ਕਮੇਟੀ ਸੁਣਵਾਈ ਦੌਰਾਨ ਆਪਣਾ ਪੱਖ ਰੱਖਿਆ ਗਿਆ। ਕੀ ਕਹਿਣਾ ਹੈ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ। Real quickly, a little bit about Ukraine and the votes we're taking. As you know, I just got back. I'm very cautiously, actually strongly optimistic that due to the help we've provided the Ukraine and other allies, that you'll see some gains on the battlefield. They went from being basically would fold in 4 days to 460 plus days. They're on the verge of evicting Russians from great parts of Ukraine. I will not bore you with my concerns about the budget deal on defense. I will take that to the floor. But the one thing we need to understand here is that countering China takes more than words, that we're going to need more money for our military to effectively convince China we're serious about protecting our interest. Ukraine. All the good work we've done, Mr. Chairman, and you've been leading the effort along with just every colleague on that side. I'm supposed to talk to the president of Ukraine today. He wants to know what's going on. I'm going to say, Mr. President, I'm hopeful that President Biden will announce that this deal doesn't mean we pull the plug on Ukraine. Hope President Biden will announce that when it comes to countering China, there will be more opportunities to do it. It will be so irresponsible for us to pass this bill without providing clarity to Ukraine and Russia as to where the United States will be in terms of the efforts to liberate Ukraine. I am hopeful that Senator Schumer will reassure me and others that there will be a supplemental down the road to help our military, Ukraine, and other matters that may pop up. I'm hopeful the President will announce to the world that this budget deal doesn't mean the end of America's support to evict Putin. ਇਹ ਸਨ ਕੁਝ ਖਬਰਾਂ ਜਿਹੜੀਆਂ ਅੱਜ ਦਾ ਦਿਨ ਅਮਰੀਕਾ ਤੋਂ ਸਾਹਮਣੇ ਆਈਆਂ। ਬਾਕੀ ਖਬਰਾਂ ਲਈ ਤੁਸੀਂ ਬਣੇ ਰਹੋ ਟੀਵੀ ਪੰਜਾਬ ਨਾਲ। ਫਿਲਹਾਲ ਮੈਨੂੰ ਇੰਦਰਪ੍ਰੀਤ ਕੌਰ ਸੰਗੇੜਾ ਨੂੰ ਦਿਓ ਇਜਾਜ਼ਤ।